मालक नाल टुटेगा फिर तेरे जीवन किवें दा होगा? मक्खी वर्गा, मक्खी मिठे ते मरदी है, मिठे ती फस के खत्म हो जाती है। जे तू मालक नाल टुट के जीवन जीवेगा फिर तू माया विच फस के माया च गर्क हो जाएगा। जिन्हां ते मालक दी मेहर हो गई उन्होंने जीवना आ गया, वो संसार तो कितने वखरा जाके अपना आसन नहीं ला लेंगे, किसी गुफा विच किसी पहाड़ ते किते दरख्त थले जा पिंडों नगरों बार आश्रमण ना, वो ऐसा कुछ भी नहीं करते। वो संसार विच रहिंदे ने, परिवार रहिंदे ने, कारोबार करते ने और मालक दी बंदगी कर अपना जीवन सवार लेंगे। वो हसते भी ने, खेडते भी ने, खाते भी ने, पाते भी ने, कमाते भी ने और नाल नाल परमेश्वर को ध्यांदे भी ने, क्योंकि मालक भी सानू जात दसते ने भी तू पौना किवें दा, तू खाना किवें दा, तू खेडा केड़ियां खेडनिया ने, है ना, तैनू बोलना किवें चाहिए, कित्थे बोलना चाहिए, जिथे नहीं बोलने की जात उत्ते की करना चाहिए। सतगुरु जी सानू जात सिखाते हैं, तो जिन्होंने जात सीख ली उन्होंने जीवन का ढंग आ गया। कल तक आप जी ने पिछले कुछ दिनों तो आप धन गुरु गोबिंद सिंह साहिब पातशाह जी के सतगुरु पातशाह जी के परिवार के सतगुरु पातशाह जी के प्यारियों के सतगुरु पातशाह जी के सिखां के सतगुरु पातशाह जी के मुरीदां के जीवन बिरतांत तवारिक दे राही सांझे करदे आए हैं। अज मैं आप जी दे नाल जैतरी की वार महला पंजवां इस वार की लड़ीवार की चार ते पाठ की सांझ पाउणी है, क्योंकि जैतरी की वार जिहड़ी है इहदी शब्दावली थोड़ी जी औखी लगती है सानू ख्याल रखना, क्योंकि जिहड़ी बोली सानू नहीं बोलनी आउंदी वो बोली साडे वास्ते औखी है, पर जे असीं उस बोली नूं सिख लईए तो बोली साडे वास्ते सौखी हो जाती। असीं दूजिआं नूं भी पढ़ के सुणा सकदे हां, दूजिआं नूं भी सिखा सकदे हां वी इह ते मैनूं आउंदी है बोली। पर बोलियां बड़ियां ने, जबानां बड़ियां ने, पर जे मैं गल कहां ते कोई अत कथ नहीं है, सानू अज ना हर एक चीज़ की जबान समझनी पैंदी है। उदाहरण के तौर पर तुम कोई मोबाइल फोन लिया है उन्होंने समझना पेगा भी किमें चलाना, किमें वरतों करनी, वो बोली समझनी पेगी। तो बोली आ गई, तुम दुनियावी तौर पर भावें कितने स्कूल नहीं भी गए तुम मोबाइल चला लोगे, तुम कंप्यूटर चला लोगे, तुम कार चला लोगे, बस वो बोली समझनी पेगी। बस तो कोई भी बोली समझनी हो, कोई बात समझनी हो, सानू थोड़ा जिहा समा देना पैंदा, थोड़ा जिहा समा दिंदे आ, समा दे के असी उस चीज़ को समझ लैंदे हाँ, समझण तो बाद असी दूजियां दी भी मदद कर सकते हैं। क्यों? क्योंकि ये काम मैनू आउंदा है, मैं कीता होया है, जां मेरे बारे पढ़िया होया है, जां मेरे कोल इहदे बारे जानकारी है। जिवें असी बाकी जानकारी इकट्ठी करते हाँ ठीक है, इसे ढंग नाल सानू धन गुरु ग्रंथ साहिब पातशाह जी की बाणी के बारे भी वो वध जानकारी होनी चाहिए है। जैतरी की वार दियां 20 पौड़ियां ने, हर पौड़ी नाल 2 श्लोक दर्ज ने, पर जे तुसीं हुण इस वार दी बणतर और शब्दावली वेखोगे सतगुरु जी ने 3 भाषावां की वरतों की है। इस विच लैंदे पंजाब दी, पूरब दी और संस्कृत जिहनूं साध भाखा कहिंदे आ, उह बोली सतगुरु पातशाह जी ने वरती है। दूसरी गल, इस वार का पाठ जो भी कोई पुरानी चढ़ाई कर जाता सी पुराने समयां च, घर दे च इस वार का पाठ उदों तक हुंदा सी जदों तक पाठ रख्या नहीं जाता सी, हर रोज़ शाम जैतरी की वार का पाठ होना। अच्छा, जिन्हां ते मालक की मेहर होनी उन्होंने नाल बाणी भी विचार भी कर लैणी। क्यों? क्योंकि सतगुरु धन गुरु अर्जन साहिब पातशाह जी की यह जिहड़ी वार है, ये वार सानू नासमत चीज़ों तो उपर उठ के सदा रहन वाले निरंकार की बंदगी करने का सुनेहा दिंदी, नाशमत चीज़ों तो
ਉੱਪਰ ਉੱਠ ਕੇ ਸਦਾ ਰਹਿਣ ਵਾਲੇ ਨਿਰੰਕਾਰ ਦੀ ਬੰਦਗੀ ਕਰਨ ਦਾ ਇਹ ਵਾਰ ਸਾਨੂੰ ਸੁਨੇਹਾ ਦਿੰਦੀ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਤੁਸੀਂ ਜਦੋਂ ਵਾਰ ਨੂੰ ਸੁਣੋਗੇ ਤੇ ਤੁਸੀਂ ਪੜੋਗੇ ਸਿਰਫ ਸਲੋਕ ਆਏਗਾ ਤੇ ਪੌੜੀ ਆਏਗੀ। ਸਲੋਕ ਦੇ ਅੱਗੇ ਮਹਿਲਾ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਕੁਝ ਵੀ ਨਹੀਂ ਹੈ। ਹੁਣ ਸਾਨੂੰ ਕਿਵੇਂ ਪਤਾ ਲੱਗੇਗਾ ਵੀ ਇਹ ਸਲੋਕ ਕਿਹੜੇ ਗੁਰੂ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ? ਫਿਰ ਪੌੜੀਆਂ ਜਿਹੜੀਆਂ ਨੇ ਉੱਥੇ ਵੀ ਪਾਤਸ਼ਾਹ ਜੀ ਨੇ ਸਿਰਫ ਪੌੜੀ ਸ਼ਬਦ ਵਰਤੇ। ਹਾਂ, ਜੇ ਕੋਈ ਦਾਤੇ ਨੇ ਨਵੀਂ ਪੌੜੀ ਉਚਾਰਨ ਕੀਤੀ ਤੇ ਮੇਰੇ ਮਾਲਕ ਨੇ ਅੱਗੇ ਸੰਕੇਤ ਲਿਖ ਦਿੱਤਾ ਪੌੜੀ ਮਹਿਲਾ ਪੰਜਵਾਂ, ਵੀ ਇਹ ਪੌੜੀ ਨਵੀਂ ਮਹਿਲੇ ਪੰਜਵੇਂ ਨੇ, ਭਾਵ ਕਿ ਗੁਰੂ ਅਰਜਨ ਸਾਹਿਬ ਜੀ ਨੇ ਉਚਾਰਨ ਕੀਤੀ ਹੈ। ਹੁਣ ਵਾਰ ਦੇ ਵਿੱਚ ਕੇਵਲ ਨਾ ਪੌੜੀਆਂ ਹੋਇਆ ਕਰਦੀਆਂ ਨੇ, ਪਹਿਲਾਂ ਤਾਂ ਅਸੀਂ ਇਸ ਗੱਲ ਨੂੰ ਸਮਝ ਲਈਏ। ਦੂਸਰੀ ਗੱਲ, ਵਾਰ ਜਿਹੜੀ ਹੈ ਯੋਧਿਆਂ ਦੀ ਗਾਈ ਜਾਂਦੀ ਹੈ, ਯੋਧਿਆਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ, ਸਿਫਤਾਂ ਕੀਤੀਆਂ ਜਾਂਦੀਆਂ ਨੇ। ਫਿਰ ਅਗਲੀ ਗੱਲ, ਵਾਰਾਂ ਗਾਉਣ ਦਾ ਕੰਮ ਕੇਵਲ ਢਾਡੀ ਕਰਦੇ ਨੇ, ਕਿਸੇ ਨਾ ਗੁਰੂ ਘਰ ਦੇ ਵਿੱਚ ਢਾਡੀ ਲੱਗੇ ਹੋਏ ਸਨ। ਇੱਕ ਵਿਅਕਤੀ ਆਇਆ, ਉਹਨੇ ਢਾਡੀਆਂ ਨੂੰ ਸੁਣਿਆ ਤੇ ਬਾਅਦ 'ਚ ਉਹਨੇ ਆਪਣੀ ਵਿਚਾਰ ਦਿੱਤੀ। ਕਹਿੰਦਾ ਵੀ ਇਹ ਤਾਂ ਬੜੇ ਕਮਾਲ ਦੇ ਬੰਦੇ ਨੇ। ਪੁੱਛਣ ਵਾਲੇ ਕਹਿੰਦੇ ਕਿਵੇਂ? ਕਹਿੰਦੇ ਆ ਜਿਹੜੇ ਦੋ ਬੰਦੇ ਹੈ ਨਾ, ਇਹ ਕੀ ਕਰਦੇ ਨੇ, ਦੋਏ ਲੱਕੜੀ ਪੈ ਲੱਕੜੀ ਘਸਾਵੇਂ, ਉਹ ਸਰੰਗੀ ਵਜਾਉਂਦੇ ਆ ਨਾ ਜਿਹੜੇ, ਕਹਿੰਦੇ ਦੋ ਤੇ ਲੱਕੜੀ ਤੇ ਲੱਕੜ ਘਸਾ ਰਹੇ ਨੇ, ਉਹ ਇੱਕ ਜਿਹੜਾ ਇਹ ਡਮਰੂ ਵਜਾ ਰਿਹਾ ਉਹ ਢੱਡ ਨੂੰ ਡਮਰੂ ਕਹਿੰਦਾ, ਤੇ ਕਹਿੰਦਾ ਆਹ ਜਿਹੜਾ ਚੌਥਾ ਹੈ ਨਾ, ਇਹ ਤਾਂ ਕੱਖ ਵੀ ਨਹੀਂ ਕਰਦਾ, ਫਿਰ ਉਹ ਗੱਲਾਂ ਹੀ ਕਰਦਾ ਤੇ ਗੱਲਾਂ ਦਾ ਖਟਿਆ ਹੀ ਖਾ ਰਿਹਾ। ਹੁਣ ਜਦੋਂ ਕਿ ਤੁਸੀਂ ਵੇਖੋ, ਤਿੰਨ ਜਣੇ ਨੇ ਨਾ ਵਾਰ ਨੂੰ ਗਾਉਂਦੇ ਨੇ, ਜਦੋਂ ਤੁਸੀਂ ਢਾਡੀ ਸੁਣੇ ਹੋਣਗੇ, ਤਿੰਨ ਜਣੇ ਵਾਰ ਨੂੰ ਗਾਉਂਦੇ ਨੇ, ਔਰ ਇੱਕ ਜਣਾ ਜਿਹੜਾ ਹੈ ਉਹ ਵਾਰ ਨੂੰ ਗਾਉਣ ਤੋਂ ਪਹਿਲਾਂ ਕੀ ਕਰਦਾ ਜੀ, ਪ੍ਰਸੰਗ ਦੱਸਦਾ ਹੈ। ਜਿਵੇਂ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਖਿਦਰਾਣੇ ਦੀ ਢਾਬ ਤੇ ਮੋਰਚਾ ਲਾ ਕੇ ਬੈਠੇ ਨੇ, ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਕੁਝ ਸਿੰਘ ਨੇ ਪਰ ਕੁਝ ਬਦਾਵੀ ਆਏ ਨੇ, ਤੇ ਬਦਾਵੀਆਂ ਨੇ ਆ ਕੇ ਕੀ ਕੀਤਾ ਜੀ, ਆਪਣੇ ਖਾਨ ਨੂੰ ਮਲ ਲਿਆ, ਮੋਰਚਾ ਲਾ ਲਿਆ। ਔਰ ਜਦੋਂ ਵਜ਼ੀਰ ਖਾਨ ਦੀ ਫੌਜ ਆਈ, ਔਰ ਵਜ਼ੀਰ ਖਾਨ ਦੀ ਫੌਜ ਤੇ ਸਿੱਖਾਂ ਨੇ ਇਉਂ ਹਮਲਾ ਕੀਤਾ, ਸੁਣੋ, ਫਿਰ ਉਹ ਜਿਹੜੇ ਨੇ ਢਾਡੀ ਜਿਹੜੇ ਨੇ ਫਿਰ ਉਹ ਅੱਗੇ ਉਹ ਵਾਰ ਜਿਹੜੀ ਉਹ ਗਾਉਣੀ ਸ਼ੁਰੂ ਕਰ ਦਿੰਦੇ ਨੇ। ਫਿਰ ਜਦੋਂ ਢਾਡੀ ਆਪਣੀ ਵਾਰ ਗਾ ਕੇ ਚੁੱਪ ਕਰਦੇ ਨੇ, ਫਿਰ ਉਹ ਅੱਗੇ ਆ ਕੇ ਅੱਗੇ ਪ੍ਰਸੰਗ ਚਲਾਉਂਦਾ। ਠੀਕ ਹੈ, ਇਸੇ ਢੰਗ ਨਾਲ ਸਤਿਗੁਰੂ ਪਾਤਸ਼ਾਹ ਜੀ ਨੇ ਹਰ ਇੱਕ ਪੌੜੀ ਦੇ ਨਾਲ ਸ਼ਲੋਕ ਦਰਜ ਕੀਤੇ ਨੇ, ਔਰ ਇੱਥੇ ਹਰ ਪੌੜੀ ਦੇ ਨਾਲ ਦੋ ਸ਼ਲੋਕ ਦਰਜ ਨੇ। ਤੇ ਜਿਹੜੀ ਵਾਰ ਹੈ ਉੱਥੇ ਸਿਰਫ ਪੌੜੀਆਂ ਨੇ, ਔਰ ਕਿਵੇਂ ਪਤਾ ਲੱਗੇ ਵੀ ਇਹ ਵਾਰ ਕਿਹੜੇ ਗੁਰੂ ਸਾਹਿਬ ਦੀ ਹੈ? ਤੇ ਜਦੋਂ ਵੀ ਅਸੀਂ ਕੋਈ ਵੀ ਵਾਰ ਪੜ੍ਹਨੀ ਸ਼ੁਰੂ ਕਰਾਂਗੇ ਉੱਪਰ ਸਿਰਲੇਖ ਆਏਗਾ, ਜਿਵੇਂ ਇਹਦੇ ਸਿਰਲੇਖ ਆਇਆ ਜੈਤ ਸ੍ਰੀ ਰਾਗ ਦਾ ਨਾਮ ਹੈ, ਮਹਿਲਾ ਪੰਜਵਾਂ ਗੁਰੂ ਅਰਜਨ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ। ਹੁਣ ਅੱਗੇ ਸਤਿਗੁਰ ਨੇ ਗੱਲ ਹੋਰ ਲਿਖੀ ਹੈ, ਸਲੋਕਾਂ ਨਾਲ। ਇਹ ਜਿਹੜੇ ਸਲੋਕ ਨੇ ਇਹ ਵੀ ਪੰਜਵੇਂ ਪਾਤਸ਼ਾਹ ਜੀ ਦੇ ਨੇ, ਪੌੜੀਆਂ ਵੀ ਪੰਜਵੇਂ ਸਤਿਗੁਰ ਦੀਆਂ ਤੇ ਸਲੋਕ ਵੀ ਪੰਜਵੇਂ ਸਤਿਗੁਰੂ ਦੇ। ਜਿਵੇਂ ਤੁਸੀਂ ਆਸਾ ਕੀ ਵਾਰ ਨੂੰ ਸੁਣ ਕੇ ਵੇਖੋ ਮੁੱਢ ਤੋਂ, ਤੇ ਉੱਥੇ ਮੇਰੇ ਮਾਲਕ ਨੇ ਪਤਾ ਕੀ ਲਿਖਿਆ, ਸਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਇਹ ਆਸਾ ਕੀ ਵਾਰ ਹੈ ਹੀ ਪਹਿਲੇ ਦੀ, ਮਹਿਲੇ ਦੀ, ਔਰ ਇਸ ਵਾਰ ਦੇ ਵਿੱਚ ਸਲੋਕ ਜਿਹੜੇ ਨੇ ਇਹ ਵੀ ਮਹਿਲੇ ਪਹਿਲੇ ਦੇ। ਇਸ ਤੋਂ ਅੱਗੇ ਸਤਿਗੁਰੂ ਜੀ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਪਣੇ ਇਸ਼ਟ ਦਾ ਮੰਗਲ ਗਾਇਨ ਕੀਤਾ ਹੈ। ਪਰਮੇਸ਼ਰ ਇੱਕ ਹੈ, ਸਰਵ ਵਿਆਪਕ ਹੈ, ਤੇ ਗੁਰੂ ਕਿਰਪਾ ਸਦਕਾ ਉਹਦੇ ਨਾਲ ਮਿਲਿਆ ਜਾ ਸਕਦਾ। ਹੁਣ ਇੱਥੋਂ ਸਤਿਗੁਰੂ ਪਾਤਸ਼ਾਹ ਜੀ ਨੇ ਸਲੋਕ ਵਾਰ ਦੀ ਆਰੰਭਤਾ ਕਰ ਦਿੱਤੀ। ਹੁਣ ਵਾਰ ਦੀ ਆਰੰਭਤਾ ਕਰਦੇ ਹੋਏ ਸਤਿਗੁਰ ਨੇ ਕੀ ਪ੍ਰਮਾਣ ਕੀਤਾ, ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਵਰਾ,
ਹੁਣ ਪਰਮੇਸ਼ਰ ਦੀ ਸਿਫਤ ਕੀਤੀ ਪਾਤਸ਼ਾਹ ਜੀ ਨੇ, ਕਿਉਂ? ਕਿਉਂਕਿ ਮੈਂ ਪਹਿਲਾਂ ਬੇਨਤੀ ਕੀਤੀ, ਸਤਿਗੁਰ ਨੇ ਸਾਨੂੰ ਨਾਸ਼ਵੰਤ ਚੀਜ਼ਾਂ ਤੋਂ ਹਟਾ ਕੇ ਸਰਬ ਵਿਆਪਕ ਸਦਾ ਰਹਿਣ ਵਾਲੇ ਨਿਰੰਕਾਰ ਦੇ ਨਾਲ ਜੋੜਨਾ ਹੈ। ਇਸ ਕਰਕੇ ਸਤਿਗੁਰੂ ਨਿਰੰਕਾਰ ਦੀ ਵਡਿਆਈ ਕਰਦੇ ਨੇ। ਪ੍ਰਤੀਕ ਬੇਨਤੀ ਹੋਰ ਕਰਦੇ ਹਾਂ ਜੀ, ਜਦੋਂ ਵੀ ਸਾਡੇ ਘਰ ਵਿੱਚ ਸ੍ਰੀ ਅਖੰਡ ਸਾਹਿਬ ਹੋਵੇ ਜਾਂ ਸਹਿਜ ਪਾਠ ਹੋਵੇ, ਅਸੀਂ ਤਿਆਗ ਕੇ ਮੱਧ ਲਾਉਂਦੇ ਹਾਂ। ਜਦੋਂ ਕਿ ਮੱਧ ਵਾਲੀ ਕੋਈ ਬਾਤ ਨਹੀਂ ਹੈ, ਜਿਹਦਾ ਆਦ ਨਹੀਂ ਹੈ, ਜਿਹਦਾ ਅੰਤ ਨਹੀਂ ਹੈ, ਉਹਦਾ ਅਸੀਂ ਮੱਧ ਕਿਵੇਂ ਲਾਵਾਂਗੇ? ਹਾਂ, ਸਾਡੇ ਘਰ ਪਾਠ ਰੱਖਿਆ ਹੋਇਆ, ਸਤਿਗੁਰੂ ਆਏ ਹੋਏ ਨੇ, ਅਸੀਂ ਕੜਾਹ ਪ੍ਰਸ਼ਾਦੀ ਦੇਗ ਲੈ ਕੇ ਆਉਂਦੇ ਹਾਂ ਔਰ ਸਤਿਗੁਰੂ ਦਾ ਸ਼ੁਕਰਾਨਾ ਕਰਕੇ ਕੜਾਹ ਪ੍ਰਸ਼ਾਦੀ ਦੇਗ ਵੰਡ ਦਿੰਦੇ। ਉਹ ਅਰਦਾਸ ਜਿਹੜੀ, ਉਹ ਕੜਾਹ ਪ੍ਰਸ਼ਾਦ ਕੀ ਦੇਗ ਦੀ ਅਰਦਾਸ ਹੈ। ਪਰ ਸਾਡੇ ਵਾਲੇ ਤਾਂ ਕਰਦੇ ਆ ਨਾ ਪਾਤਸ਼ਾਹ ਜੀ, ਬਾਣੀ ਅੱਧ ਤੋਂ ਸ਼ੁਰੂ ਹੋਈ, ਮੱਧ 'ਤੇ ਆ ਗਈ ਅਤੇ ਹੁਣ ਮੱਧ ਤੋਂ ਅੱਗੇ ਸੰਪੂਰਨਤਾ ਵੱਲ ਵੱਧ ਰਹੇ ਹਾਂ। ਅਤੇ ਮਾਲਕ ਦੀ ਮਿਹਰ ਕਰੋ, ਸਾਨੂੰ ਅੱਗੇ ਸੰਪੂਰਨਤਾ ਤੱਕ ਨਿਰਵਿਘਨਤਾ ਸਹਿਤ ਪਾਠ ਪੜ੍ਹਨ ਦਾ ਬਲ ਬਖਸ਼ੋ। ਜਦੋਂ ਕਿ ਇਹ ਲੋੜ ਨਹੀਂ ਹੈ, ਲੋੜ ਸਿਰਫ ਇਹ ਦਾਤਾ ਤੇਰੀ ਮਿਹਰ ਹੋਈ, ਤੂੰ ਸਾਡੇ ਘਰ ਆਏ ਹਾਂ, ਅਸੀਂ ਕੜਾਹ ਪ੍ਰਸ਼ਾਦੀ ਦੇਗ ਲੈ ਕੇ ਹਾਜ਼ਰ ਹੋਏ ਹਾਂ, ਇਹ ਪ੍ਰਵਾਨ ਕਰ ਔਰ ਸੰਗਤ ਵਰਤਾਉਣ ਦੀ ਆਗਿਆ ਬਖਸ਼। ਅਤੇ ਜੇ ਹੁਣ ਅਸੀਂ ਮੰਨ ਲਓ ਵੀ ਮੱਧ ਲਾਉਣਾ, ਜਿਹੜੀ ਗੱਲ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਕੀਤੀ ਹੈ ਨਾ, ਇਹ 705 'ਤੇ ਆ ਕੇ ਇਹ ਗੱਲ ਨਾਨਕ ਜੀ ਨੇ ਜਪੀ ਸਹਿਜ 'ਚ ਪਹਿਲਾਂ ਹੀ ਕਰ ਦਿੱਤੀ। ਇੱਥੇ ਸ਼ਬਦ ਆਇਆ ਆਦਪੂਰਨ, ਮੱਧਪੂਰਨ, ਅੰਤਪੂਰਨ ਪਰਮੇਸ਼ਵਰਾ। ਉੱਥੇ ਕੀ ਬਚਨ ਆਇਆ ਜਪ ਜੀ ਦੀ ਬਾਣੀ 'ਚ? ਆਦ ਸੱਚ, ਜੁਗਾਦ ਸੱਚ, ਹੈ ਪੀ ਸੱਚ, ਨਾਨਕ ਹੋਤੀ ਪੀ ਸੱਚ। ਦੇਖੋ ਨਾ, ਜਿਹਦੀ ਗਿਣਤੀ ਹੋਏਗੀ ਉਹਨਾਂ ਤੋਂ ਤੁਸੀਂ ਅੱਧ ਕਰ ਸਕਦੇ ਹੋ ਗਿਣ ਕੇ, ਜਿਹਦੀ ਮਿਣਤੀ ਹੋਏਗੀ ਉਹਨੂੰ ਮਿਣ ਕੇ ਅੱਧ ਕਰ ਸਕਦੇ ਹੋ, ਅਤੇ ਜਿਹਨੂੰ ਤੋਲਿਆ ਜਾ ਸਕਦਾ ਉਹਨੂੰ ਤੋਲ ਕੇ ਅੱਧ ਕਰ ਸਕਦੇ ਹੋ। ਉੱਦਾਂ ਤਾਂ ਅਸੀਂ ਕਹਿੰਦੇ ਵੀ ਮਾਲਕ ਦੀ ਨਾ ਗਿਣਤੀ ਹੋ ਸਕਦੀ ਹੈ, ਨਾ ਮਿਣਤੀ ਹੋ ਸਕਦੀ ਹੈ, ਅਤੇ ਨਾ ਹੀ ਉਹਨੂੰ ਤੋਲਿਆ ਜਾ ਸਕਦਾ, ਫਿਰ ਅਸੀਂ ਉਹਦਾ ਅੱਧ ਕਿੱਦਾਂ ਕਰਦੇ ਹਾਂ? ਪਰ ਹਿੰਮਤ ਨਹੀਂ ਹੁੰਦੀ ਨਾ, ਹਿੰਮਤ ਨਹੀਂ ਹੁੰਦੀ ਗੁਰਮੁਖਾਂ ਦੀ ਰਾਹ 'ਤੇ ਤੁਰਨ ਦੀ। ਹੁਣ ਪਾਤਸ਼ਾਹ ਕੀ ਕਹਿ ਰਹੇ ਨੇ? ਆਦਪੂਰਨ, ਆਦ ਕਹੀਏ ਮੁੱਢ ਤੋਂ, ਉਹ ਮੁੱਢ ਵੇਲੇ ਵੀ ਪੂਰਾ ਸੀ, ਆਦ ਸੱਚ। ਮੱਧ, ਮੱਧ ਕਹੀਏ ਵਿਚਕਾਰ, ਅਤੇ ਬਾਣੀ ਨੇ ਬਚਨ ਕੀਤਾ ਹੈ ਪੀ, ਹੁਣ ਵੀ ਹੈ। ਅੰਤਪੂਰਨ ਪਰਮੇਸ਼ਰ ਆ, ਅਤੇ ਮਾਲਕ ਨੇ ਬਚਨ ਕੀਤਾ ਹੋਸੀ ਪੀ ਸੱਚ, ਉਹ ਆਦ ਤੋਂ ਹੈ, ਹੁਣ ਵੀ ਹੈ, ਅਗਾਮੀ ਹੋਏਗਾ, ਉਹ ਸਦਾ ਹੈ, ਨਾ ਆਵੇ ਨਾ ਜਾਏ, ਸਤਿਗੁਰ ਮੇਰਾ ਸਦਾ ਸਦਾ। ਹੁਣ ਅਸੀਂ ਬਾਣੀ ਪੜ੍ਹ ਕੇ ਬਾਣੀ ਨੂੰ ਸਮਝ ਕੇ ਲੈਣਾ ਤੇ ਬਾਣੀ ਤੋਂ ਲਾਹਾ ਸੀ, ਪਰ ਮਾਫ ਕਰਨਾ ਜੀ, ਅਸੀਂ ਬਾਣੀ ਤੋਂ ਲਾਭ ਬਹੁਤ ਘੱਟ ਲੈਂਦੇ ਹਾਂ, ਅਸੀਂ ਸਭ ਕੁਝ ਸੌਖਾ ਜਿਹਾ ਭਾਲਦੇ ਹਾਂ, ਸੌਖਾ ਜਿਹਾ। ਜੇ ਬਾਬਾ ਕਬੀਰ ਤਾਂ ਕਹਿੰਦੇ ਔਕਟ ਘਾਟੀ ਰਾਮ ਕੀਤਾ ਚੜ ਰਹੇ ਹੋ ਕਬੀਰ, ਬਾਬਾ ਕਬੀਰ ਕਹਿੰਦਾ ਇਹ ਤਾਂ ਘਾਟੀ ਤਾਂ ਬੜੀ ਔਖੀ ਸੀ ਪਰ ਆਪਾਂ ਚੜ੍ਹ ਗਏ। ਅਤੇ ਕੀ ਔਖੀਆਂ ਘਾਟੀਆਂ 'ਤੇ ਲੋਕ ਚੜ੍ਹਦੇ ਨੇ? ਕਿੰਨੇ ਲੋਕ ਨੇ ਜਿਨ੍ਹਾਂ ਨੇ ਐਵਰੈਸਟ ਫਤਿਹ ਕਰ ਲਿਆ ਨਾ, ਉਹਨਾਂ ਨੇ ਔਖੀਆਂ ਘਾਟੀਆਂ ਪਾਰ ਕੀਤੀਆਂ ਨੇ ਨਾ। ਪਰ ਹਾਂ, ਹਰ ਕੋਈ ਕਬੀਰ ਥੋੜ੍ਹੀ ਬਣ ਸਕਦਾ, ਵਿਰਲੇ ਹੀ ਬਣਨਗੇ ਕਬੀਰ ਤੋਂ। ਪਰ ਜੇ ਅਸੀਂ ਔਖਾ ਕੰਮ ਕਰਾਂਗੇ ਨਾ, ਔਖਾ ਕੰਮ ਕਰਨ ਦੇ ਨਾਲ ਸਾਡਾ ਜੀਵਨ ਸੌਖਾ ਹੋ ਜਾਏਗਾ। ਇਸ ਕਰਕੇ ਬੇਨਤੀ ਹੈ ਭਾਈ, ਔਖੇ ਕੰਮਾਂ ਤੋਂ ਡਰਿਆ ਨਾ ਕਰੋ, ਨਾ ਡਰਨ ਵਾਲੀ ਬਾਤ ਹੀ ਨਹੀਂ। ਅੱਛਾ, ਜਦ ਤੱਕ ਨਹੀਂ ਕਰਦੇ ਉਦ ਤੱਕ ਡਰਦੇ ਹਾਂ, ਜਦੋਂ ਕਰਨ ਲੱਗ ਪਈਏ ਨਰ ਨਿਕਲ ਜਾਂਦਾ, ਅਤੇ ਡਾਰੀ 'ਤੇ ਕੱਢਣਾ ਹੁੰਦਾ। ਸਾਡੇ ਅੰਦਰ ਵੀ ਕਈ ਪ੍ਰਕਾਰ ਦਾ ਡਰ ਹੈ, ਅਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕੀ ਕਰਦੇ ਨੇ?
ਸਾਡੇ ਅੰਦਰੋਂ ਡਰ ਕੱਢ ਦਿੰਦੇ ਹਨ। ਪਰ ਤੁਸੀਂ ਕਦੇ ਇਸ ਗੱਲ ਨੂੰ ਸੋਚਿਆ ਵਿਚਾਰਿਆ, ਜਦੋਂ ਬੱਚਾ ਜੰਮਦਾ ਹੈ ਉਹਦੇ ਅੰਦਰ ਡਰ ਨਹੀਂ ਹੈ, ਉਹਦੇ ਅੰਦਰ ਡਰ ਨਹੀਂ ਹੈ, ਉਹਦੇ ਅੰਦਰ ਡਰ ਪਾਇਆ ਜਾਂਦਾ ਹੈ। ਇਹ ਡਰ ਪਾਉਂਦਾ ਕੌਣ ਹੈ? ਜਿਹੜੇ ਘਰ ਦੇ ਵੱਡੇ ਨੇ ਉਹ ਡਰ ਪਾਉਂਦੇ ਨੇ, ਉਹ ਡਰਾਉਂਦੇ ਨੇ, ਉਹ ਵਿਚਾਰਾ ਵੀ ਡਰਨ ਲੱਗ, ਉਹ ਇੰਨਾ ਕੁ ਡਰ ਜਾਂਦਾ ਹੈ ਉਹ ਇਕੱਲਾ ਕਦੇ ਜਾਂਦਾ ਹੀ ਨਹੀਂ। ਜੇ ਆਖੋ ਨਾ ਵੀ ਕਮਰੇ 'ਚੋਂ ਕੋਈ ਚੀਜ਼ ਲੈ ਕੇ ਦਾ ਨਾ ਮੈਂ ਨਹੀਂ ਜਾਣਾ, ਮੈਨੂੰ ਡਰ ਲੱਗਦਾ, ਅਤੇ ਫਿਰ ਮੁੜ ਕੇ ਘਰ ਦੇ ਕੀ ਕਹਿੰਦੇ ਨੇ, ਇਹ ਤਾਂ ਬੜਾ ਡਰਾਕਲ ਹੈ, ਡਰਪੋਕ ਹੈ, ਇਹ ਕਿਤੇ ਜਾਂਦਾ ਹੀ ਨਹੀਂ। ਅਤੇ ਗੁਰੂ ਸਾਹਿਬ ਕੀ ਕਰਦੇ ਨੇ? ਸਾਡੇ ਅੰਦਰੋਂ ਡਰ ਕੱਢਦੇ ਨੇ। ਪਾਤਸ਼ਾਹ ਜੀ ਨੇ ਇੱਕ ਬਚਨ ਕੀਤਾ ਬਾਣੀ 'ਚ, ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ 'ਤੇ ਆਇਆ? ਤੋ ਨਿਰਭਉ ਪਰਮੇਸ਼ੁਰ ਤੁਹਾਡੇ ਨਾਲ ਵਸਦਾ, ਫਿਰ ਤੁਹਾਡੇ ਅੰਦਰ ਡਰ ਕਿੱਥੋਂ ਆ ਗਿਆ ਜੀ? ਕਿੱਥੋਂ ਆ ਗਿਆ ਡਰ? ਕਿਉਂਕਿ ਸਾਡੇ ਅੰਦਰ ਡਰ ਪਾਇਆ ਗਿਆ। ਅਸੀਂ ਕੋਈ ਵੀ ਕੰਮ ਨਾ ਕਰੀਏ ਨਾ, ਸਾਨੂੰ ਡਰਾਇਆ ਜਾਂਦਾ। ਕਿੱਥੇ ਵੀ ਬੜੀਆਂ ਮਾਵਾਂ ਬੱਚਿਆਂ ਨੂੰ ਲੈ ਕੇ ਆਉਂਦੀਆਂ ਨੇ ਅਤੇ ਡਰ ਪਾਉਂਦੀਆਂ ਨੇ, ਅਤੇ ਡਰ ਪਤਾ ਕਿਹਦਾ ਪਾਉਂਦੀਆਂ ਨੇ? ਸਾਡਾ ਡਰ ਪਾਉਂਦੀਆਂ, ਬਾਬਾ ਜੀ ਮਾਰਨਗੇ, ਮੈਂ ਤਾਂ ਚੁੱਪ ਕਰਕੇ। ਮੈਂ ਤਾਂ ਜਿੱਦਣ ਸੁਣ ਲਵਾਂ ਮੈਂ ਤਾਂ ਕਹਿੰਦਾ ਵੀ ਬਾਬਾ ਜੀ ਨਹੀਂ ਮਾਰਦੇ ਬੱਚੇ, ਇਹਦਾ ਮਤਲਬ ਮਾਂ ਝੂਠ ਬੋਲਦੀ ਹੈ। ਤੁਸੀਂ ਵੇਖ ਲਓ ਕਦੇ ਗੁਰੂ ਸਾਹਿਬ ਨੇ ਕਿਸ ਨੂੰ ਮਾਰਿਆ ਹੋਵੇ? ਨਹੀਂ। ਮੈਂ ਕਿਹਾ ਬਾਬਾ ਜੀ ਪਿਆਰ ਕਰਦੇ ਨੇ, ਪਰ ਹਾਂ ਪਿਆਰ ਉਹਨਾਂ ਬੱਚਿਆਂ ਨੂੰ ਕਰਦੇ ਨੇ ਜਿਹੜੇ ਸ਼ਰਾਰਤਾਂ ਨਹੀਂ ਕਰਦੇ। ਹੁਣ ਬੱਚਾ ਹੋਵੇ ਸ਼ਰਾਰਤੀ ਨਾ ਹੋਵੇ, ਇਹ ਵੀ ਨਹੀਂ ਹੋ ਸਕਦਾ ਨਾ, ਹੁਣ ਤਾਂ ਸ਼ਰਾਰਤ ਕਰਨੀ ਕਰਨੀ, ਉਹਨੇ ਤਾਂ ਕਰਨੀ ਕਰਨੀ ਹੈ। ਪਰ ਉਹਨੂੰ ਸਮਝਾਇਆ ਜਾ ਸਕਦਾ, ਸਮਝਾ ਕੇ ਬਿਠਾਇਆ ਜਾ ਸਕਦਾ, ਉਹਨੂੰ ਤਰੀਕਾ ਦੱਸਿਆ ਜਾ ਸਕਦਾ। ਪਰ ਜਦੋਂ ਬੱਚੇ ਸ਼ਰਾਰਤਾਂ ਕਰਦੇ ਨੇ, ਇੱਕ ਗੱਲ ਦਾ ਹੋਰ ਖਿਆਲ ਰੱਖਣਾ ਜੀ, ਘਰ ਦੇ ਜਿਹੜੇ ਵੱਡੇ ਨੇ ਉਹਦੀਆਂ ਸ਼ਰਾਰਤਾਂ ਵੱਲ ਵੀ ਧਿਆਨ ਰੱਖਦੇ ਨੇ। ਕਿਉਂ? ਕੋਈ ਐਸੀ ਸ਼ਰਾਰਤ ਨਾ ਕਰ ਬੈਠੇ ਜਿਹਦੇ ਨਾਲ ਇਹਦਾ ਆਪਣਾ ਵੀ ਨੁਕਸਾਨ ਹੋਵੇ ਅਤੇ ਸਾਡਾ ਵੀ ਨੁਕਸਾਨ ਹੋ ਜਾਵੇ। ਇਸ ਕਰਕੇ ਧਿਆਨ ਰੱਖਣਾ ਜ਼ਰੂਰੀ ਹੈ, ਪਰ ਉਹਨਾਂ ਦੇ ਅੰਦਰ ਡਰ ਪਾਉਣਾ ਨਹੀਂ ਹੈ, ਉਹਨਾਂ ਦੇ ਅੰਦਰੋਂ ਡਰ ਕੱਢਣਾ ਹੈ। ਹੁਣ ਸਤਿਗੁਰੂ ਨੇ ਬਚਨ ਕੀਤਾ, ਆਦਪੂਰਨ, ਮਦਪੂਰਨ, ਅੰਤਪੂਰਨ ਪਰਮੇਸ਼ੁਰ ਹੈ। ਉਹ ਮੁੱਢ ਤੋਂ ਫਿਰ ਵਿਚਕਾਰ ਅਤੇ ਅਖੀਰ ਇੱਕ ਰਸ ਹੈ। ਇਹ ਨਹੀਂ ਹੈ ਵੀ ਜਦੋਂ ਸ਼ੁਰੂਆਤ ਸੀ ਉਦੋਂ ਤਾਂ ਬੜਾ ਵਧੀਆ ਸੀ, ਫਿਰ ਵਿਚਕਾਰ ਆ ਕੇ ਥੋੜ੍ਹਾ ਘੱਟ ਗਿਆ ਅਤੇ ਅਖੀਰ ਵੇਲੇ ਆ ਕੇ ਬਿਲਕੁਲ ਹੀ ਖਤਮ ਹੋ ਗਿਆ। ਨਹੀਂ, ਐਸਾ ਨਹੀਂ ਹੈ, ਨਾ ਉਹ ਵੱਧਦਾ ਨਾ ਉਹ ਘਟਦਾ, ਇੱਕ ਰਸ ਰਹਿੰਦਾ। ਸਤਿਗੁਰ ਨੇ ਬਚਨ ਕੀਤਾ ਹੁਣ ਅਜਿਹੇ ਪਰਮੇਸ਼ੁਰ ਨੂੰ ਸਿਮਰੰਤ ਸੰਤ ਸਰਬੱਤਰ ਰਮਣ ਨਾਨਕ ਅਗਨਾਸ਼ਨ ਜਗਦੀਸ਼ਵਰ ਹੈ ਹੇ ਨਾਨਕ ਆਖ। ਜਿਹੜੇ ਸੰਤ ਜਨ ਨੇ ਨਾ, ਉਹ ਅਜਿਹੇ ਪਰਮੇਸ਼ੁਰ ਨੂੰ ਕੀ ਕਰਦੇ ਨੇ? ਸਿਮਰੰਤ ਸਿਮਰਦੇ ਨੇ। ਕੌਣ? ਸਿਮਰੰਤ ਸੰਤ। ਸੰਤ ਜਨ ਜਿਹੜੇ ਨੇ, ਸਤਸੰਗੀ ਜਿਹੜੇ ਨੇ, ਉਹ ਅਜਿਹੇ ਪਰਮੇਸ਼ੁਰ ਨੂੰ ਜਪਦੇ ਨੇ। ਕਿਹੋ ਜਿਹਾ ਪਰਮੇਸ਼ੁਰ ਹੈ ਜੀ? ਸਰਬੱਤਰ ਰਮਣ, ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ, ਜਿਹੜਾ ਸਾਰਿਆਂ 'ਚ ਵਸਿਆ ਹੋਇਆ, ਜਿਹੜਾ ਸਾਰਿਆਂ 'ਚ ਸਮਾਇਆ ਹੋਇਆ, ਜਿਹੜਾ ਸਾਰੀਆਂ ਥਾਵਾਂ 'ਤੇ ਫੈਲਿਆ ਹੋਇਆ, ਉਹਨੂੰ ਕੀ ਕਰਦੇ ਨੇ? ਸਿਮਰੰਤ ਸਿਮਰਦੇ ਨੇ, ਯਾਦ ਕਰਦੇ ਨੇ। ਅੱਛਾ, ਉਹਨੂੰ ਯਾਦ ਕਰਨ ਦਾ ਇੱਕ ਫਾਇਦਾ ਹੋਰ ਹੁੰਦਾ ਹੈ ਕਿ ਨਾਨਕ ਅਗਨਾਸ਼ਨ ਜਗਦੀਸ਼ਵਰ, ਅੱਗ ਕਹੀਏ ਪਾਪ, ਨਾਸ਼ਨ ਕਹੀਏ ਦੂਰ ਕਰਨ ਵਾਲਾ, ਉਹ ਕੀ ਕਰਦਾ ਹੈ? ਸਾਡੇ ਜਿਹੜੇ ਪਾਪ ਨੇ ਉਹ ਨਾਸ਼ ਕਰ ਦਿੰਦਾ, ਪਾਪਾਂ ਵਾਲੀ ਮੱਤ ਨਾਸ਼ ਕਰ ਦਿੰਦਾ। ਅਗਨਾਸ਼ਨ ਜਗਦੀਸ਼ਵਰ, ਉਹ ਜਗਤ ਦਾ ਮਾਲਕ, ਜਗਤ ਦਾ ਈਸ਼, ਸਾਡੇ ਜਿਹੜੇ ਪਾਪ ਨੇ ਉਹਨਾਂ ਨੂੰ ਨਾਸ਼ ਕਰਦਾ। ਹੁਣ ਆਪਾਂ ਜਦੋਂ ਸਾਹਿਬ ਦੀ ਬਾਣੀ ਪੜ੍ਹੀ ਹੈ ਤੇ ਸਾਹਿਬ ਜੀ ਨੇ ਤੇ ਬਚਨ ਕੀਤਾ, ਕੋਟ ਕੁਟੰਤਰ ਪਾਪਾਂ ਤੇਰੇ ਏਕ ਘੜੀ ਮੈਂ ਹੋਵੇ। ਕਰੋੜਾਂ ਹੀ ਪਾਪ ਜਿਹੜੇ ਨੇ ਇੱਕ ਘੜੀ ਦੇ ਵਿੱਚ ਖਤਮ। ਮਾਲਕ ਪਤਾ ਕੀ ਕਰਦਾ? ਬੁੱਧ ਬਦਲੀ ਸਿੱਧ ਪਾਈ, ਇੰਨਾ ਕੀ ਕੰਮ ਹੁੰਦਾ? ਬਸ
जिमें है मैमरी कार्ड एक कढ़ लो दूजा पा दो हूँ इस कार्ड को कढ़ के दूजे कार्ड को पाने लगे कि टाइम लगना है कोई समा नहीं लगता। मालक की करते हैं बुद्ध बदली सिद पाई बंदे की मत ही बदल देंगे ने कि जो मत बदली गई तो तेनों की हो गया तू बदली गया तू बदली गया। हमने एक नौजवान मत्था टेकन आया अगे आता सिर पर पटका बन के अज आए दस्तार बन के मैं क्या हैलमेट तो छुटकारा हो गया कहता हाँ जी हूँ बांह पाने की लड़ है कहता हूँ कितने भाई साहब तो गुरु साहब ने मेहर करके मैं क्या बहुत वधिया है हूँ इस काम होने लगिया कि देर लगी समझ आ गई ना जो भी भार चक्की फिरते हैं है ना हैलमेट वाला फिर थां थां ते जाके सामना पैंदा इस तो चंगा तो वधिया है दस्तार बनीए नाले सोहने लगांगे नाले भार नहीं चकना पऊ नाले वेखण वाला ते बुलाउण वाला सत्कार करूगा आखूगा सरदार जी दिओ रस्ता मैनू मैं क्या बड़ा सोहना लगता और वाकई दस्तार बन के साड़ी सुंदरता च होर वाधा हो जाता साडा सुहापन जिहड़ी है ना साड़ी उहदे च वाधा हो जाता ना बनो करके वेख लो चंगा लग गया तेनों कंटिन्यू कर लियो नहीं चंगा लग गया तो देखी जाएगी पर करके तो बंदा देखे ना करन च की करते बनन च की अर्थ है तू मालक जिहड़े ने साड़ी मत बदल देंदे ने। अच्छा मालक दी साड़ी मत धो भी देंदे ने ये भी बेनती है जिवें सोना ना समा पा के काला हो जाता है मैल जम जाती है फिर कलक जम जाती है पर असी लोग जाके सुनियार कोले तवा लैने जां जिन्हां चीज़ां ते सोने का पानी चढ़िया होवे तो समा पा के फिक्का पै जाता है फिर जाके पानी चढ़वा लैने और फिर चमक जाता है। ठीक है इसे ढंग नाल जिहड़ी अविद्या है अज्ञानता है ये मैल साढ़े अंदर जमदी जाती है और जमण करके की होया साडा मन का जिहड़ा असलीपन सी जो असलीयत सी वह लुक गई जो गुरु साहब को आने गुरु साहब साड़ी मत में धो देंगे ने और असल स्वरूप ले आते हैं मन तो जोत स्वरूप है अपना मूल पछाण। तो सतगुरु ने पहले श्लोक में वचन किया आदपूर्ण मदपूर्ण अंतपूर्ण परमेश्वरा सिमरंत संत सर्वत्र रमण नानक अगनाथन जगदीशरा। इस तो अगे पास जी ने वचन किया पेखाना सोनाना सुनावानो मन मैंदड़ी है साच हूँ पातशाह जी ने वचन किया पेखन पेखन तो भाव वेखना वेखण वाला कौन है वो आप है सुनन वाला आप है सुनाउन वाला भी आप है। पातशाह कहिंदे ने अजिहे अकाल पुरख दे नाम नूं उहदी याद नूं अपने अंदर मन मैंदड़ी है साच अपने मन दे च सच दृढ़ कर लईए पक्का कर लईए। अच्छा जिन्हां दे अंदर सच पक्का हो गया फिर एक गल दा ख्याल रखना जी उहनां दी वेखणी बदल जाएगी उहनां दा सुनना बदल जाएगा उहनां दा बोलना भी बदल जाएगा। क्यों? उहनां ने हुण वेखणा सच है उहनां ने बोलना सच है और उहनां ने सुनना भी सच है। क्यों? क्योंकि सच दे पाबंदी बन गए सच दे पाबंदी बन गए इस करके उन्होंने वेखना सच उन्होंने सुनाना सच उन्होंने सुनना सच क्योंकि उन्होंने अंदर अपने सच नूं पक्का किया होया। पातशाह जी ने अगला वचन किया पूर रहे हो सर्वत्र मैं नानक हर रंग राच पूर रहे हो वो सारे च पूरिया होया है भावें कोई उच्चा है भावें कोई नीम है भावें कोई अमीर है भावें कोई गरीब है हुण वो सारिआं दे विच किवें पूरिया होया है। गुरु साहब जी ने
ਉਦਾਹਰਣਾਂ ਦਿੱਤੀਆਂ ਨੇ। ਦੋ ਉਦਾਹਰਣਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਕਿਉਂਕਿ ਉਹਨਾਂ ਦੋਨਾਂ ਉਦਾਹਰਣਾਂ ਨਾਲ ਅਕਸਰ ਸਾਡਾ ਵਾਹ ਪੈਂਦਾ ਹੈ, ਦੁੱਧ ਦੇ ਨਾਲ ਔਰ ਲੱਕੜ ਦੇ ਨਾਲ। ਹੁਣ ਸ਼ਾਇਦ ਹੀ ਐਸਾ ਕੋਈ ਹੋਵੇ ਜਿਹਦਾ ਦੁੱਧ ਨਾਲ ਵਾਹ ਨਾ ਪਿਆ ਹੋਵੇ, ਜਿਹਦਾ ਲੱਕੜ ਨਾਲ ਵਾਹ ਨਾ ਪਿਆ ਹੋਵੇ। ਹੁਣ ਦੁੱਧ ਭਾਵੇਂ ਕਾਲੀ ਮੱਝ ਦਾ ਹੋਵੇ ਅਤੇ ਭਾਵੇਂ ਭੂਰੀ ਦਾ ਹੋਵੇ, ਭਾਵੇਂ ਚਿੱਟੀ ਗਾਂ ਦਾ ਹੋਵੇ ਭਾਵੇਂ ਲਾਲ ਦਾ ਹੋਵੇ, ਦੁੱਧ ਚਿੱਟਾ ਹੀ ਹੋਏਗਾ ਜੀ, ਪਹਿਲੀ ਗੱਲ ਖਿਆਲ ਰੱਖਣਾ। ਦੂਸਰੀ ਗੱਲ, ਮੇਰੇ ਮਾਲਕ ਨੇ ਵਚਨ ਕੀਤਾ ਦੁੱਧ ਕਿਸੇ ਵੀ ਗਾਂ ਮੱਝ ਦਾ ਹੋਏਗਾ, ਦੁੱਧ ਵਿੱਚ ਘਿਓ ਹੈ, ਦੁੱਧ ਵਿੱਚ ਤੁਹਾਨੂੰ ਘਿਓ ਮਿਲਣਾ ਹੀ ਮਿਲਣਾ। ਪਰ ਖਿਆਲ ਰੱਖਣਾ, ਉਹ ਘਿਓ ਤਾਂ ਦੁੱਧ ਵਿੱਚ ਹੈ ਪਰ ਉਹਨੂੰ ਪ੍ਰਗਟ ਕਰਨਾ ਪਏਗਾ, ਅਤੇ ਉਹਨੂੰ ਪ੍ਰਗਟ ਕਰਨ ਵਾਸਤੇ ਵੀ ਇੱਕ ਤਰੀਕਾ, ਉਹ ਪ੍ਰੋਸੈਸ ਦੀ ਵਰਤੋਂ ਕਰਨੀ ਪਏਗੀ ਸਾਨੂੰ। ਜਿਵੇਂ ਦੁੱਧ ਨੂੰ ਗਰਮ ਕਰਨਾ ਪਏਗਾ, ਉਹਨੂੰ ਜਾਗ ਲਾਉਣੀ ਪਏਗੀ, ਦਹੀਂ ਜਮਾਉਣਾ ਪਏਗਾ, ਦਹੀਂ ਰਿੜਕਾਂਗੇ, ਮੱਖਣ ਨਿਕਲੇਗਾ, ਫਿਰ ਮੱਖਣ ਨੂੰ ਸਾੜ ਕੇ ਉਸ ਤੋਂ ਬਾਅਦ ਘਿਓ ਨਿਕਲੇਗਾ। ਕਿੰਨੀ ਕੁ ਮਿਹਨਤ ਕਰਨੀ ਪਏਗੀ, ਪਰ ਅੱਜ ਕੱਲ੍ਹ ਅਸੀਂ ਮਿਹਨਤ ਕਰਦੇ ਨਹੀਂ, ਕਹਿੰਦੇ ਲੋੜ ਹੀ ਨਹੀਂ ਮਿਹਨਤ ਕਰਨ ਦੀ, ਇੰਨੀ ਮਿਹਨਤ ਕੌਣ ਕਰੇ, ਘਿਓ ਕੱਢਿਆ ਕਢਾਇਆ ਲਿਆ ਉਹ ਅਤੇ ਆਪਣਾ ਕੰਮ ਚਲਾ ਲਓ। ਐਵੇਂ ਹੀ ਅਸੀਂ ਇੱਥੇ ਕਰਦੇ ਹਾਂ ਵੀ ਸਾਨੂੰ ਬਾਣੀ ਪੜ੍ਹਨ ਦੀ ਲੋੜ ਨਹੀਂ ਹੈ, ਚੰਦ ਪੈਸੇ ਦੇ ਕੇ ਬਾਣੀ ਪੜਵਾ ਲਓ। ਹੁਣ ਤਾਂ ਇੱਕ ਹੋਰ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਬਾਣੀ ਦੇ ਉੱਤੇ ਪੜ੍ਹਨ ਵਾਲੇ ਮਿਲ ਗਏ, ਉੱਥੇ ਸਾਨੂੰ ਬਾਣੀ ਸੁਣਨ ਵਾਲੇ ਬੰਦੇ ਵੀ ਦੇ ਦਿਓ ਇੱਕ ਦੋ, ਉਹ ਬਾਣੀ ਸੁਣ ਲੈਣਗੇ। ਅਤੇ ਮੈਂ ਤਾਂ ਕਈ ਵਾਰ ਕਹਿੰਦਾ ਜੇ ਤੁਸੀਂ ਰੋਟੀ ਬਣਾਉਣ ਵਾਸਤੇ ਬੰਦੇ ਰੱਖੇ ਆ, ਖਾਣ ਵਾਸਤੇ ਵੀ ਰੱਖ ਲਓ, ਆਪਾਂ ਨਹੀਂ ਖਾਣੀ ਵੀ ਤੂੰ ਬਣਾ ਦੇ ਤੂੰ ਖਾ ਲੈ, ਸਾਡਾ ਕੰਮ ਹੋ ਗਿਆ। ਜੇ ਸਾਡੀਆਂ ਬਿਮਾਰੀਆਂ ਪਕੜਨ ਵਾਸਤੇ ਅਸੀਂ ਡਾਕਟਰ ਰੱਖੇ ਹੋਏ ਆ, ਹੈ ਨਾ, ਅਤੇ ਦਵਾਈਆਂ ਖਾਣ ਵਾਸਤੇ ਵੀ ਬੰਦੇ ਰੱਖ ਲੈਂਦੇ ਹਾਂ ਆਪਾਂ ਵੀ ਇਹ ਬੰਦਾ ਬਿਮਾਰ ਹੈ, ਇਹ ਦਵਾਈ ਖਾ ਨਹੀਂ ਸਕਦਾ, ਆਹ ਡਾਕਟਰ ਸਾਹਿਬ ਨੇ ਦਵਾਈ ਦਿੱਤੀ ਹੈ, ਤੈਨੂੰ ਅਸੀਂ ਪੈਸੇ ਦੇਵਾਂਗੇ, ਤੂੰ ਦਵਾਈ ਖਾ ਲੈ, ਇਹਦਾ ਰੋਗ ਠੀਕ ਹੋ ਜੂਗਾ, ਨਹੀਂ ਹੋਣਾ। ਇੱਕ ਕੰਮ ਹੋਰ ਵੀ ਆਪਾਂ ਕਰਕੇ ਵੇਖ ਸਕਦੇ ਹਾਂ, ਵਧੀਆ ਜਿਹਾ ਕੱਪੜਾ ਲੈ ਕੇ ਆਓ, ਮਹਿੰਗਾ ਜਿਹਾ, ਹੈ ਨਾ। ਹੁਣ ਕੱਪੜਾ ਲਿਆਂਦਾ ਮਹਿੰਗਾ, ਸਵਾ ਵੀ ਲਿਆ, ਫਿਰ ਪਾਉਣ ਵਾਸਤੇ ਵੀ ਬੰਦਾ ਰੱਖ ਲਓ ਵੀ ਤੂੰ ਕੱਪੜਾ ਪਾ ਲੈ, ਮੇਰਾ ਨੰਗੇ 'ਚ ਢੱਕਿਆ ਜਾਏ। ਅੱਛਾ, ਮਹਿੰਗਾ ਕੱਪੜਾ ਮੈਂ ਕਿੱਦਾਂ ਉਹਨੂੰ ਪਵਾ ਦੂੰਗਾ। ਇਸ ਕਰਕੇ ਭਾਈ ਕੁਝ ਗੱਲਾਂ ਜਿਹੜੀਆਂ ਨੇ ਆਪ ਕਰਨੀਆਂ ਹੀ ਪੈਣੀਆਂ ਨੇ। ਬਾਬੇ ਨੇ ਬਚਨ ਕੀਤਾ ਆਪਣੇ ਹੱਥੀਂ ਆਪਣਾ ਆਪੇ ਕਾ ਸਵਾਰੀ ਕਰਨਾ ਹੀ ਪਏਗਾ। ਪੂਰ ਰਹੇ ਸਰਬੱਤਰ ਮੈਂ ਤੂੰ ਬੇਨਤੀ ਕਰ ਰਹੀ, ਤੂੰ ਸਾਰਿਆਂ 'ਚ ਵਸਿਆ ਹੋਇਆ ਹੈ। ਸੋ ਸ਼ਗਲ ਬਨਸਪਤ ਮੈਂ ਬੈਸੰਤਰ, ਬਨਸਪਤ ਤੋਂ ਭਾਵ ਲੱਕੜ, ਹਰ ਇੱਕ ਲੱਕੜ ਚੱਗ ਹੈ, ਭਾਵੇਂ ਕੋਈ ਮਹਿੰਗੀ ਹੈ ਭਾਵੇਂ ਕੋਈ ਸਸਤੀ ਹੈ। ਔਰ ਸ਼ਗਲ ਦੁੱਧ ਮੈਂ ਕੀ ਆ, ਹਰ ਇੱਕ ਦੁੱਧ ਵਿੱਚ ਘਿਓ ਹੈ, ਊਚ ਨੀਚ ਮੈਂ ਜੋਤ ਸਮਾਣੀ, ਘੱਟ ਘੱਟ ਮਾਧੋ ਜੀ ਆ, ਰੱਬ ਸਾਰਿਆਂ 'ਚ ਹੀ ਹੈ। ਪਰ ਤੁਸੀਂ ਕਦੇ ਵੇਖੋ ਤਾਂ ਅਸੀਂ ਵੀ ਸਾਨੂੰ ਫਿਰ ਵੰਡਿਆ ਕਿਹਨੇ ਹੈ, ਰੱਬ ਤਾਂ ਸਾਰਿਆਂ 'ਚ ਹੈ, ਅਸ ਤਾਂ ਫਿਰ ਵੀ ਵੰਡੇ ਹੋਏ ਹਾਂ, ਜਾਤਾਂ ਪਾਤਾਂ ਵਿੱਚ ਵੰਡੇ ਹੋਏ ਨਾ, ਵਰਣ ਵੰਡ ਵਿੱਚ ਬੜੀ ਬੜਾ ਕੁਛ ਆ ਜੀ। ਸਾਨੂੰ ਪਤਾ ਕੌਣ ਲੜਾ ਰਿਹਾ, ਉਹ ਤੁਸੀਂ ਇੱਕ ਕਹਾਣੀ ਸੁਣੀ ਹੋਏਗੀ, ਪੜ੍ਹੀ ਜ਼ਰੂਰ ਹੋਏਗੀ। ਦੋ ਬਿੱਲੀਆਂ ਰੋਟੀ ਦੇ ਟੁਕੜੇ ਪਿੱਛੇ ਲੜ ਰਹੀਆਂ ਸੀ, ਵਿੱਚ ਆ ਗਿਆ ਬਾਂਦਰ, ਕਹਿੰਦਾ ਮੈਂ ਤੁਹਾਡਾ ਫੈਸਲਾ ਕਰਾ ਦਿੰਦਾ। ਬਸ ਜਿਨ੍ਹਾਂ ਜਿਨ੍ਹਾਂ ਦੇ ਵਿਚਕਾਰ ਬਾਂਦਰ ਆ ਗਿਆ ਨਾ ਜੀ, ਉਹਨੇ ਲੜਾ ਤਾ। ਸਾਡੇ ਵਿਚਕਾਰ ਬੜੇ ਬਾਂਦਰ ਬੈਠੇ ਨੇ ਜਿਹੜੇ ਸਾਨੂੰ ਲੜਾਉਣ ਦਾ ਕੰਮ ਕਰ ਰਹੇ ਨੇ, ਉਹਨਾਂ ਬਾਂਦਰਾਂ ਦੀ ਚਲਾਕੀ ਨੂੰ ਸਮਝਣ ਦੀ ਲੋੜ ਹੈ, ਖਿਆਲ ਰੱਖਣਾ ਕਿ ਜਿਹੜੇ ਚਲਾਕੀ ਸਮਝ ਗਏ ਉਹ ਲੜਾਈ ਤੋਂ ਬਾਹਰ। ਉਹ ਕਹਿੰਦੇ ਸੀ ਆਪੇ ਮੰਡ ਲਾਂਗੇ, ਤੇਰੀ ਲੋੜ ਰਹੀ ਹੈ ਚੱਲ ਤੂੰ ਨਿਕਲ ਨਿਕਲ ਤੂੰ। ਪਰ ਉਹਨਾਂ ਦੀ ਚਲਾਕੀ ਸਮਝਣ ਵਾਸਤੇ ਆਪਣਾ ਦਿਮਾਗ ਖੋਲ੍ਹਣਾ ਪਏਗਾ, ਅਤੇ ਸਾਡੇ ਦਿਮਾਗ 'ਚੋਂ ਗੋਹਾ ਨਿਕਲਦਾ ਹੀ ਨਹੀਂ ਹਲੇ, ਕਹਿਤਾ ਕੀ ਜਾਏ। ਮਾਲਕ ਦੀ ਮਿਹਰ ਕਰਨ ਸਾਡੇ ਦਿਮਾਗ 'ਚ ਗੁਰੂ ਕੀ ਬਾਣੀ ਦਾ ਉਪਦੇਸ਼ ਵਸੇ, ਔਰ ਉਹ ਤਾਂ ਵਸਣਾ, ਨਾਨਕ ਹਰ ਰੰਗ ਰਾਚ ਹੇ ਨਾਨਕ ਆਖ, ਉਸ ਹਰੀ ਪਰਮੇਸ਼ਰ ਦੇ ਨਾਲ ਪਿਆਰ ਪਾ ਤੂੰ। ਹੁਣ ਉਹਦੇ ਨਾਲ ਪਿਆਰ ਪਾਉਣਾ, ਸ਼ੁਰੂਆਤ ਕਿੱਥੋਂ ਕਰੀਏ? ਪੰਚ ਕਹਿੰਦੇ ਨੇ ਪੌੜੀ ਹਰ ਇੱਕ ਨਿਰੰਜਨ ਨੰਗਾਈ ਹੈ, ਸਮੇਂ ਅੰਤਰ ਸੋਈ। ਨਿਰੰਜਨ ਉਹਨੂੰ ਕਹਿੰਦੇ ਜਿਹੜਾ ਮਾਇਆ ਦੀ ਕਾਲਕ ਤੋਂ ਰਹਿਤ ਹੈ,
ਤੁਸੀਂ ਪੜ੍ਹਦੇ ਹੋ ਨਾ, ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਤੇ ਇੱਥੇ ਵੀ ਤਾਂ ਉਹੀ ਗੱਲ ਕੀਤੀ ਹੈ ਮਾਲਕ ਨੇ, ਹਰੇਕ ਨਿਰੰਜਨ ਗਾਈ ਹੈ, ਉਸ ਇੱਕ ਨਿਰੰਜਨ ਨੂੰ ਗਾਉਣਾ। ਕਿਹੜੇ ਨੂੰ? ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਵਿੱਚ ਵਸਿਆ ਹੋਇਆ ਹੈ, ਜਿਹੜਾ ਸੋ ਅੰਤਰ ਸੋ ਬਾਹਰ ਅਨੰਤ ਕੱਟ ਕੱਟ ਵਿਆਪ ਰਿਹਾ ਭਗਵਾਨ। ਹਾਲੇ ਵੀ ਗੱਲ ਸਮਝ ਨਹੀਂ ਆਈ ਮਾਲਕ ਨੇ, ਅਗਲੀ ਪੰਕਤੀ ਚ ਸ਼ਾਇਦ ਸਮਝ ਆ ਜਾਏ। ਕਾਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਹਰ ਇੱਕ ਕਾਰਨ ਦੇ ਕਰਨ ਦੀ ਸਮਰੱਥਾ ਰੱਖਦਾ। ਹੁਣ ਉਹਦੇ ਅੰਦਰ ਇੰਨੀ ਸਮਰੱਥਾ ਹੈ, ਜੋ ਕਰੇ ਸੋ ਹੋਈ, ਜੋ ਉਹ ਕਰਦਾ ਹੋ ਜਾਂਦਾ। ਅੱਛਾ ਪੜ੍ਹਦਾ ਤੇ ਮੈਂ ਵੀ ਰੋਜ਼ ਹਾਂ। ਜੋਤ ਦੁਭਾਵੈ ਸਾਈ ਭਲੀਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਕੁਛ ਪਕੜਾਈ? ਕਹਿੰਦਾ ਪਾਚਾ ਹਲੇ ਵੀ ਬਾਤ ਨਹੀਂ ਬਣੀ ਮਾਲਕ। ਕਹਿੰਦੇ ਕੋਈ ਨੀ, ਅਗਲੀ ਪੰਕਤੀ ਸੁਣ। ਖਿਨ ਮੈਂ ਥਾਪੋ ਥਾਪਦਾ ਤਿਸ ਬਿਨ ਨਹੀਂ ਕੋਈ। ਖਿਨ ਅੱਖ ਚਮਕਣ ਦੇ ਸਮੇਂ ਚ ਉਹ ਬਣਾ ਦਿੰਦਾ, ਉਹ ਧਾ ਵੀ ਦਿੰਦਾ। ਉਹਦੇ ਤੋਂ ਬਿਨਾਂ ਇਹ ਕੰਮ ਹੋਰ ਕੋਈ ਕਰ ਹੀ ਨਹੀਂ ਸਕਦਾ। ਇਹ ਖਿਆਲ ਰੱਖਣਾ ਜੀ, ਠੀਕ ਹੈ ਵੈਦ ਬੜਾ ਕੁਝ ਕਰ ਸਕਦੇ ਨੇ, ਪਰ ਜਿਹੜੀ ਚੀਜ਼ ਪਰਮੇਸ਼ਰ ਨੇ ਬਣਾ ਕੇ ਭੇਜਤੀ ਨਾ ਜੀ, ਉਹ ਚੀਜ਼ ਮੁੜ ਕੇ ਦੁਬਾਰਾ ਬਣਦੀ ਨਹੀਂ। ਠੀਕ ਹੈ ਬੰਦੇ ਦਾ ਸਰੀਰ ਖੁੱਲ ਗਿਆ, ਡਾਕਟਰ ਨੇ ਜੋੜਤਾ, ਪਰ ਉਹ ਫਿਰ ਉਵੇਂ ਨਹੀਂ ਜੁੜਨਾ ਜਿਵੇਂ ਰੱਬ ਨੇ ਜੋੜ ਕੇ ਭੇਜਿਆ। ਫਿਰ ਬੰਦਾ ਕੀ ਮਾੜਾ ਮੋਟਾ ਤੇ ਫੁਰਕਾ ਹੀ ਜਾਂਦਾ, ਪਰ ਪਰਮੇਸ਼ਰ ਨੇ ਮਜਾਲ ਲੱਗ ਕੇ ਫੁਰਕ ਆਣ ਦਿੱਤਾ ਉਹ ਵੀ ਦੇਖ ਲਓ, ਕਿਸੇ ਜੋੜ ਚ ਫਰਕ ਆਣ ਦਿੱਤਾ ਹੋਵੇ ਨਾ। ਜੋ ਸਤਿਗੁਰ ਨੇ ਬਚਨ ਕੀਤਾ ਕਿੰਨਾ ਸਮਰੱਥ ਹੈ ਭਾਈ। ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ, ਉਹਦੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ, ਜਿਹੜਾ ਬਣਾ ਦੇਵੇ ਜਿਹੜਾ ਢਾ ਦੇਵੇ। ਐਸੇ ਕਰਕੇ ਪਾਤਸ਼ਾਹ ਕੀ ਕਹਿੰਦੇ ਨੇ ਗੁਰੂ ਰਾਮਦਾਸ, ਜਨ ਨਾਨਕ ਕੀ ਕਰ ਰਿਹਾ, ਨਾਨਕ ਦਾਸ ਗੁਣ ਗਾਵੇ ਕਿਹਦੇ ਕਰਤੇ ਕੇ ਜੀ। ਨਾਨਕ ਦਾਸ ਉਸ ਕਰਤੇ ਦੇ ਗੁਣ ਗਾ ਰਿਹਾ, ਉਹ ਕਿਹੜਾ ਕਰਤਾ? ਜੋ ਸਤਸੈ ਕਾ ਜਾਲ ਹੋਈ, ਜਿਹੜਾ ਸਭ ਦੇ ਅੰਦਰ ਦੀ ਜਾਣਨ ਵਾਲਾ, ਸਭ ਦੀ ਜਾਣਨ ਵਾਲਾ ਜੀ, ਉਹਦੇ ਨਾਲ ਜੁੜਨਾ ਹੈ। ਪਰ ਅਸੀਂ ਪਤਾ ਕਿਹਦੇ ਨਾਲ ਜੁੜੇ ਹੋਏ ਹਾਂ? ਗੂੰਗਿਆਂ ਦੇ ਨਾਲ, ਬੋਲਿਆਂ ਦੇ ਨਾਲ, ਲੰਗੜਿਆਂ ਦੇ ਨਾਲ, ਲੋਲਿਆਂ ਦੇ ਨਾਲ, ਪਿੰਗਲਿਆਂ ਦੇ ਨਾਲ, ਜਿਹਦੇ ਬਾਰੇ ਸਾਹਿਬੀ ਬਾਣੀ ਦਾ ਬਚਨ ਹੈ, ਨਾ ਪਾਤਰ ਬੋਲੇ ਨਾ ਕੁਛ ਦੇ, ਪੋਕਟ ਕਰਮ ਨੇ ਫਲ ਕੈ ਸੇਵ। ਉਵੇਂ ਜਿਹੜਾ ਬੋਲਦਾ ਉਹਦੇ ਨਾਲ ਗੱਲਬਾਤ ਕਰੀਏ, ਜਿਹੜਾ ਸੁਣਦਾ ਉਹਦੇ ਨਾਲ ਗੱਲਬਾਤ ਕਰੀਏ, ਜਿਹੜਾ ਸਾਡੇ ਨਾਲ ਤੁਰਦਾ ਉਹਦੇ ਨਾਲ ਗੱਲਬਾਤ ਕਰੀਏ, ਜਿਹਨੂੰ ਸਾਡੇ ਹੱਥੋਂ ਖਾਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਕਿਹਾ ਤੁਸੀਂ ਘਰਾਂ ਚੋਂ ਕੜਾ ਪ੍ਰਸ਼ਾਦੀ ਦੇਗ ਬਣਾ ਕੇ ਲਿਆਉਂਦੇ ਹੋ, ਸਤਿਗੁਰ ਦੇ ਦਰ ਤੇ ਪ੍ਰਵਾਨ ਨਹੀਂ ਹੁੰਦੇ। ਤੁਸੀਂ ਘਰ ਚੋਂ ਕੋਈ ਲੰਗਰ ਪ੍ਰਸ਼ਾਦ ਬਣਾ ਕੇ ਲਿਆਉਂਦਾ, ਕੀ ਬਾਬੇ ਨਾਨਕ ਦੇ ਘਰੋਂ ਪ੍ਰਵਾਨ ਨਹੀਂ ਹੁੰਦਾ? ਇੱਕ ਸਾਹ ਦੇ ਡੇਰੇ ਲੈ ਕੇ ਜਾਓ ਖਾਂ, ਵੀ ਬਾਬਾ ਜੀ ਮੈਂ ਹੱਥੀ ਬਣਾ ਕੇ ਲਿਆ, ਛਕ ਲਓ। ਬਾਬੇ ਨੇ ਕਹਿਣਾ ਪਹਿਲਾਂ ਚੈੱਕ ਕਰਾ ਕੇ ਜ਼ਹਿਰ ਤਾਂ ਨਹੀਂ ਪਾ ਕੇ ਲਿਆਂਦਾ, ਹੋਰ ਕਿਤੇ ਮੈਨੂੰ ਗੱਡੀ ਚੜਾ ਦੇਵੇ, ਹੋਰ ਕਿਤੇ ਮੈਨੂੰ ਗੱਡੀ ਚਾੜ ਦੇਵੇ। ਪੁਰਾਤਨ ਸਮੇਂ ਤੇ ਐਸਾ ਹੀ ਹੁੰਦਾ ਸੀ, ਰਾਜੇ ਮਹਾਰਾਜਿਆਂ ਦੇ ਜਦੋਂ ਖਾਣਾ ਬਣਦਾ ਸੀ ਨਾ, ਉਹ ਖਾਣਾ ਪਹਿਲੇ ਚੈੱਕ ਹੁੰਦਾ ਸੀ, ਚੈੱਕ ਹੋਣ ਤੋਂ ਬਾਅਦ ਉਹਦੇ 'ਤੇ ਮੋਹਰ ਲੱਗਦੀ ਸੀ, ਪਰ ਉਹ ਮੋਹਰ ਲੱਗਿਆ ਹੋਇਆ ਖਾਣਾ ਫਿਰ ਰਾਜ ਦੇ ਸਾਹਮਣੇ ਖੁੱਲ੍ਹਦਾ ਸੀ, ਵੀ ਮੋਹਰ ਦੇਖਣੀ ਉਹਨੇ, ਹਾਂ ਵੀ ਇਹਦੇ 'ਤੇ ਮੋਹਰ ਲੱਗੀ ਹੈ, ਮਤਲਬ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈ। ਬਸ ਗੁਰੂ ਗ੍ਰੰਥ ਸਾਹਿਬ ਜੀ ਉਹ ਖਾਣਾ ਜਿਹਦੇ 'ਚ ਕੋਈ ਮਿਲਾਵਟ ਨਹੀਂ ਹੈ, ਸਤਿਗੁਰ ਨੇ ਮੋਹਰ ਲਾਤੀ ਮੁੰਦਾਵਣੀ। ਅਰੇ ਸਮਝਣ ਦੀ ਲੋੜ ਹੈ ਕਿ ਪਾਤਸ਼ਾਹ ਜੀ ਨੇ ਬਚਨ ਕੀਤਾ ਜੀ, ਖਿਨ ਮੈਂ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ। ਹਾਲੇ ਵੀ ਗੱਲ ਸਮਝ ਨਹੀਂ ਆਈ ਤੇ ਪਾਤਸ਼ਾਹ ਕਹਿੰਦੇ ਅਗਲੀ ਪੰਕਤੀ ਸੁਣ। ਖੰਡ ਬ੍ਰਹਿਮੰਡ ਪਾਤਾਲ ਦੀਪ ਰਵਿਆ ਸਭ ਲੋਈ, ਸਾਰੀਆਂ ਥਾਵਾਂ ਤੇ ਵਸਿਆ ਹੋਇਆ ਉਹ,
अखीर मेरे मालिक ने पता की किया, ये कौन भी गल नहीं समझ आई ना फिर नहीं आनी। तो अगली गल सुन पाई, जिस आप बुझाए सो बुझसी। जिन्हों वो बुझा ना समझा कोई समझद। हम बेनती करा जो तीन जपजी पढ़ते हो रोज गुरु अगे तरला करते हो, पातशाह मैनू बुझा दौ, पातशाह मैनू समझा दौ, जो गुरु समझा लगता है उदों आप सजे खबे हो जाने। गुरा एक दे बुझाई पढ़ने के नहीं, सबना जिया का एक दाता सो मैं विसरना जाई। पढ़ने के नहीं गुरा एक दे बुझाई, पातशाह मैनू बुझा दौ मैनू समझा दौ। तो गुरु साहब तो समझाते ने। अच्छा जिहड़ा समझ जांदा फिर उहदी निशानी की है जी, निर्मल जन सोई ओ सेवक पवित्र जीवन वाला हो जांदा। सतगुरु धन गुरु ग्रंथ साहिब पातशाह जी साडे सारिआं ते मेहर करन, असी गुरु की बाणी नूं अपने जीवन का आधार बना के अपना जीवन की कर सकीए, पवित्र बना सकीए। पातशाह जी ने वचन कीता सो निर्मल, जिहड़ा जो हर गुण गावे, जिहड़ा रब दे गुण गाउंदा ओ पवित्र जीवन वाला बणदा। इतनी बेनतियां प्रवान करना जी, फुला मेरी झोली पा देनी है, उपदेश गुरु का जन हिरदे वसाउणा। बख्शो आशीष मिलाओ पते, वाहिगुरु जी का खालसा वाहिगुरु जी की फतेह। राम कली महला तीजा आनंद को अंकार सतगुरु प्रताप।